सत श्री अकाल सांझा स्पैशल देख रहे हो तुसी, मैं हां हरपिंदर सिंह। खालसा साजना दिवस दुनिया भर दे विच श्रद्धा भावना दे नाल मनाया गया। इस पेशकश दे विच तुहानू वख-वख रंग दिखावांगे। सब तो पहला लैके चलदे हां खालसे दी जन्म भूमि तख्त श्री केसगढ़ साहिब, जिथे दूरों दूरों संगत नतमस्तक होण दे लई पहुंची। संगत दा ठाठा मारदा इकट्ठ, तस्वीरां खालसे दी जन्म भूमि तख्त श्री केसगढ़ साहब दियां ने, जिथे विसाखी मौके संगत दूरों दूरों नतमस्तक होण पहुंची। श्री आनंदपुर साहब विखे खालसा पंथ दा जन्म दिहाड़ा बड़ी श्रद्धा ते धूमधाम नाल मनाया गया। खालसे दी धरती ते संगत दा हड़ आया, किते भी तिल सुटन जोगी थां नहीं सी। संगत ने पवित्र सरोवर च इशनान कीता ते पवित्र बाणी दा सरवण कीता। तख्त साहब विखे अखंड पाठ दे भोग पाए गए ते पंच दियां महान शख्सियतां ने शिरकत कीती। हर साल इस पावन दिहाड़े दी याद नूं ताज़ा करदियां तख्त साहब नूं बहुत सुंदर तरीके नाल शिंगारिया ते रोशनाया जांदा है। खालसे दी जन्म भूमि तख्त श्री केसगढ़ साहब ते फुल्लां दी वर्खा भी कीती गई। इस अलौकिक नजारे नूं वेख संगत आनंदित हुई। तख्त श्री केसगढ़ साहब ओ पावन स्थान है जिथे 1699 ईस्वी दी विसाखी नूं दसम पातशाह साहब श्री गुरु गोबिंद सिंह जी ने खालसा पंथ दी साजना कीती सी ते पंज प्यारियां नूं अमृत दी दात बख्श। खुद उन्हां पासों अमृत छक गोबिंद राय तो गोबिंद सिंह सजे सन। खालसे दी जो रूपरेखा सी, जो डेफिनेशन सी, गुरु साहब जी ने अपनी श्री मुख भाग बाणी के अंदर बख्शिश कीती है। खालसा कौन है? जागत जोत, जागत जोत अकाल पुरख वाहिगुरु, जागत जोत सतगुरु श्री गुरु ग्रंथ साहिब महाराज जी, जागत जोत जपै निस्वासर एक बिना मन नैक नान, पूरन प्रेम प्रतीत सजै व्रत गौर बड़ी मठ भूल न मान, तीर्थ दान दया तब संजम एक बिना न एक पछान, पूरन जोत जगह घट में तब खालस ताहे ने खालस जाने। सतगुरु सच्चे पातशाह जी ने शरीर ते पंज रहता बख्शिश कीतिया हन अते खालसे दी अंतर आत्मा विच गुरु की बाणी दा नितनेम, मूल मंत्र गुरमंत्र दा व्यास नाम दी बख्शिश कीती है। गुरु के सिख दे शरीर ते गुरु की रहता होना भी अत्यंत जरूरी है अते अंतर आत्मा विच गुरु की बाणी दा नितनेम ते गुरमंत्र दा मूल मंत्र दा अभ्यास नाम दी बख्शिश नाम दा अभ्यास भी होना जरूरी है। पंच दी महान शख्सियत निहंग सिंह दल मिसल हरियां वेलां दे मुखी जिंदा शहीद जथेदार बाबा निहाल सिंह ने विसाखी वाले दिन सिखां नूं जो पंज ककार बख्शे सन उन्हां पंजां दी आपो अपनी महानता बारे दस्या। गुरु साहिब जी ने जो बख्शिश कीतियां हन पंज रहता, इन्हां दा कोई मतलब है?
ਵਿਕਾਰਾਂ ਤੋਂ ਬਚਣ ਲਈ, ਕੁਸੰਗਤ ਤੋਂ ਬਚਣ ਲਈ ਤੇ ਉੱਚਾ ਸੁੱਚਾ ਜੀਵਨ ਰੱਖਣ ਲਈ ਗੁਰੂ ਸਾਹਿਬ ਜੀ ਨੇ ਕੜਾ ਬਖਸ਼ਿਸ਼ ਕੀਤਾ। ਇਹਨਾਂ ਹੱਥਾਂ ਨਾਲ ਚੋਰੀ ਨਹੀਂ ਕਰਨੀ, ਕਿਸੇ ਤੇ ਜ਼ੁਲਮ ਨਹੀਂ ਕਰਨਾ, ਗਊ ਗਰੀਬ ਦੀ ਰੱਖਿਆ ਵਾਸਤੇ ਇਹ ਹੱਥ ਵਰਤੇ ਜਾ ਸਕਦੇ ਹਨ। ਇਹਨਾਂ ਨਾਲ ਕਿਤੇ ਝੂਠੇ ਦਸਖਤ ਨਹੀਂ ਕਰਨੇ, ਚੋਰੀ ਨਹੀਂ ਕਰਨੀ, ਕੋਈ ਮਾੜਾ ਕੰਮ ਨਹੀਂ ਕਰਨਾ। ਜੇ ਕਰ ਲਏ ਹੱਥ ਵਧਾਉਂਦਾ ਤਾਂ ਕੜਾ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਸਿੱਖ ਵਾਸਤੇ ਕਿ ਤੂੰ ਗੁਰੂ ਕਾ ਸਿੱਖ ਹੈ, ਤੇਰੇ ਹੱਥ ਵਿੱਚ ਗੁਰੂ ਜੀ ਨੇ ਕੜਾ ਪਾ ਕੇ ਤੈਨੂੰ ਰੋਕਿਆ ਹੈ, ਕੜਿਆ ਹੈ ਹੱਥਾਂ ਨੂੰ ਮਾੜੇ ਕੰਮਾਂ ਤੋਂ ਰੋਕਣਾ, ਮਾੜੇ ਵਿਕਾਰਾਂ ਤੋਂ ਰੋਕਣ ਵਾਸਤੇ। ਕਛਹਿਰਾ ਜੱਤ ਦੀ ਨਿਸ਼ਾਨੀ ਹੈ ਤੇ ਗਰੀਬਨ ਵਾਸ ਸੱਚੇ ਪਾਤਸ਼ਾਹ ਜੀ ਨੇ ਕਿਰਪਾਨ ਕਿਰਪਾ ਕਰਨੀ ਨਿਮਾਣਿਆ ਨਿਤਾਣਿਆ ਤੇ, ਗਊ ਗਰੀਬ ਦੀ ਰੱਖਿਆ ਵਾਸਤੇ, ਆਪਣੀ ਸਵੈ ਰੱਖਿਆ ਵਾਸਤੇ, ਆਨ ਖਾਲਸੇ ਪੰਥ ਦੀ ਆਨ ਅਤੇ ਖਾਲਸੇ ਦੇ ਪਾਵਨ ਪਵਿੱਤਰ ਅਸਥਾਨ ਗੁਰਧਾਮਾਂ ਦੀ ਆਨ, ਗੁਰੂ ਕੇ ਨਿਸ਼ਾਨਾਂ ਦੀ ਆਨ ਨੂੰ ਜੇ ਕਿਤੇ ਖਤਰਾ ਹੋਵੇ ਉਹਦੀ ਰੱਖਿਆ ਵਾਸਤੇ, ਕੰਘਾ ਕੇਸਾਂ ਨੂੰ ਸਾਫ ਰੱਖਣ ਵਾਸਤੇ ਲੱਕੜੀ ਦਾ, ਜਿਸ ਤਰ੍ਹਾਂ ਕੰਘਾ ਕੇਸਾਂ ਨੂੰ ਸਾਫ ਰੱਖਦਾ ਹੈ, ਜੇ ਇੱਕ ਦਿਨ ਦੋ ਦਿਨ ਕੰਘਾ ਕੇਸਾਂ ਵਿੱਚ ਨਾ ਫੇਰਿਆ ਜਾਵੇ ਕੇਸਾਂ ਦੀ ਹਾਲਤ ਆਸਤ ਵਿਅਸਤ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਹਰ ਰੋਜ਼ ਗੁਰੂ ਕੇ ਸਿੱਖ ਨੇ ਆਪਣੇ ਅੰਤਰ ਆਤਮਾ ਵਿੱਚ ਵੀ ਕੰਘਾ ਫੇਰਨਾ ਹੈ। ਗੁਰੂ ਕੀ ਬਾਣੀ ਦਾ ਨਿਤਨੇਮ, ਸਿਮਰਨ ਦਾ ਅਭਿਆਸ, ਜੇ ਇੱਕ ਦਿਨ ਨਿਤਨੇਮ ਟੁੱਟ ਜਾਏ, ਸਿਮਰਨ ਦਾ ਅਭਿਆਸ ਨਾ ਹੋਵੇ ਤਾਂ ਵਿਕਾਰਾਂ ਦਾ ਕੂੜਾ, ਮਾੜੇ ਵਿਚਾਰਾਂ ਦਾ ਕੂੜਾ ਅੰਦਰ ਜਮ੍ਹਾਂ ਹੋਣ ਲੱਗ ਪੈਂਦਾ। ਬੀਬੀ ਯਸ਼ਪਾਲ ਕੌਰ ਨੇ ਅੱਜ ਦੇ ਦਿਨ ਦੀ ਵਿਸ਼ੇਸ਼ਤਾ ਨੂੰ ਦਰਸਾਉਂਦੇ ਹੋਏ ਵਿਸ਼ੇਸ਼ ਤੌਰ ਤੇ ਮਾਤਾ ਸਾਹਿਬ ਕੌਰ ਜੀ ਦਾ ਵੀ ਜ਼ਿਕਰ ਕੀਤਾ। ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਜਦੋਂ ਕਿ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ, ਜਿਸ ਵਿੱਚ ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਪਾਏ ਤਾਂ ਕਿ ਜੋਸ਼ ਦੇ ਨਾਲ ਹੋਸ਼ ਦੇ ਵਿੱਚ ਅਸੀਂ ਰਹਿ ਸਕੀਏ। ਉਸ ਦਿਵਸ ਦੇ ਉੱਪਰ ਉਹਨਾਂ ਨੇ ਮੁਰਦਾ ਰੂਹਾਂ ਨੂੰ ਜ਼ਿੰਦਾ ਕੀਤਾ, ਅੰਮ੍ਰਿਤ ਦੀ ਦਾਤ ਦੇ ਕੇ ਉਹਨਾਂ ਨੂੰ ਬਾਣੀ ਬਾਣੇ ਅਤੇ ਸਿਮਰਨ ਨਾਲ ਜੋੜਿਆ। ਕਾਸ਼ ਅੱਜ ਦਾ ਸਿੱਖ ਉਹਨਾਂ ਦੀਆਂ ਦਿੱਤੀਆਂ ਬਖਸ਼ਿਸ਼ਾਂ, ਉਹਨਾਂ ਦੀਆਂ ਦਿੱਤੀਆਂ ਨਸੀਹਤਾਂ ਤੇ ਚੱਲ ਸਕੇ ਤਾਂ ਕਿ ਸਾਡੇ ਵਿੱਚ ਕੋਈ ਵੀ ਝਗੜਾ ਨਾ ਹੋਵੇ ਤੇ ਸਿੱਖ ਜਗਤ ਸ਼ਾਂਤੀ ਦੇ ਨਾਲ, ਹੋਰ ਜੋ ਵੀ ਹਨ ਜਾਤਾਂ, ਡਿਫਰੈਂਟ ਤਰ੍ਹਾਂ ਦੀਆਂ, ਹਿੰਦੂ ਸਿੱਖ ਮੁਸਲਮਾਨ, ਸਾਰੇ ਭਾਈਚਾਰੇ 'ਚ ਸ਼ਾਂਤੀ ਫੈਲਾ ਸਕੇ। ਅੱਜ ਸੰਸਾਰ ਦੇ ਵਿੱਚ ਹਉਮੈ ਦੀ, ਆਪੋ ਆਪਣੇ ਧਨ ਦੀ, ਦੌਲਤਾਂ ਦੀ ਅੱਗ ਲੱਗੀ ਹੋਈ ਹੈ, ਉਹ ਦੌੜ ਬਹੁਤ ਤੇਜ਼ ਹੈ। ਇਹ ਕਿਰਪਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਸਾਨੂੰ ਇਸ ਦੌੜ ਦੇ ਵਿੱਚੋਂ ਹਲਕਾ ਕਰਕੇ ਆਪਣੇ ਚਰਨਾਂ ਨਾਲ ਜੋੜਨ, ਸੇਵਾ ਤੇ ਸਿਮਰਨ ਦੀ ਦਾਤ ਬਖਸ਼ਣ। ਖਾਲਸੇ ਦੀ ਧਰਤੀ ਤੇ ਨਤਮਸਤਕ ਹੋ ਕੇ ਸੰਗਤ ਨੇ ਖੁਦ ਨੂੰ ਵਡਭਾਗਾ ਮਹਿਸੂਸ ਕੀਤਾ। ਦਰਸ਼ਨ ਕਰਨ ਆਏ ਜੀ ਗੁਰੂ ਸਾਹਿਬ ਦੇ, ਬਹੁਤ ਵਧੀਆ ਲੱਗਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ, ਸ੍ਰੀ ਅੰਮ੍ਰਿਤਸਰ ਸਾਹਿਬ ਨਿਸ਼ਕਾਮ ਸੇਵਾ ਕਰੀ ਦੀ ਆ, ਤੇ ਚਲੋ ਕੱਲ ਦੇ ਆਏ ਆ। ਬਹੁਤ ਵਧੀਆ, ਬਹੁਤ ਹੀ ਆਨੰਦ ਆਏ ਆ। ਕੋਟਨ ਕੋਟ ਪ੍ਰਣਾਮ ਸ਼ਹੀਦਾਂ ਨੂੰ, ਨਾਲ ਗੁਰੂ ਸਾਹਿਬ ਨੂੰ, ਕਲਗੀਧਰ ਪਾਤਸ਼ਾਹ ਨੂੰ। ਹਾਂਜੀ, ਬਹੁਤ ਅੱਛਾ ਲੱਗਦਾ। ਹੁਣ ਤਾਂ ਬਹੁਤ ਜ਼ਿਆਦਾ ਮਤਲਬ ਹੋ ਰਿਹਾ, ਜਦੋਂ ਦਾ ਕੋਵਿਡ ਤੋਂ ਬਾਅਦ ਦਾ। ਹੋਲਾ ਮਹੱਲਾ ਵੀ ਇਸੇ ਤਰ੍ਹਾਂ ਸੀਗਾ, ਤਿੰਨ ਚਾਰ ਦਿਨ ਇੱਥੇ ਰਿਹਾ, ਤਿੰਨੋ ਚਾਰ ਦਿਨ ਇੱਦਾਂ ਹੀ ਰਿਹਾ ਜਿੱਦਾਂ ਦਰਬਾਰ ਸਾਹਿਬ ਡੇਲੀ ਭੀੜ ਹੁੰਦੀ ਹੈ। ਹੁਣ ਵੀ, ਅੱਜ ਵੀ ਇੱਥੇ ਇੱਦਾਂ ਹੀ ਹੈ। ਬਸ ਗੁਰੂ ਸਾਹਿਬ ਨੇ ਖੁਸ਼ੀਆਂ ਬਖਸ਼ਣ ਸਾਰਿਆਂ ਨੂੰ, ਪਰਮਾਤਮਾ ਭਲੀ ਕਰਨ। ਤੋ ਕੋਵਿਡ ਤੋਂ ਬਾਅਦ ਚ ਆਪਾਂ ਨੂੰ ਮਹਾਰਾਜ ਜੀ ਦੇ ਦਰਸ਼ਨ ਮੇਲੇ ਕਰਨ ਦੇ ਮੌਕੇ ਮਿਲੇ ਨੇ, ਤੇ ਵਿਸਾਖੀ ਦਾ ਜੋ ਤਿਉਹਾਰ ਹੈ ਬਹੁਤ ਹੀ ਸ਼ਰਧਾ ਭਾਵ ਨਾਲ ਮਨਾਇਆ ਜਾ ਰਿਹਾ ਹੈ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਹੇ ਮਹਾਨ ਸਮਾਗਮਾਂ ਦੀ ਸਮਾਪਤੀ 15 ਅਪ੍ਰੈਲ ਨੂੰ ਹੋਵੇਗੀ। ਸਾਂਝਾ ਸਪੈਸ਼ਲ ਦੇ ਵਿੱਚ ਰੁਕਦੇ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ, ਬ੍ਰੇਕ ਤੋਂ ਉਸ ਪਾਰ ਦਿਖਾਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕੌਮ ਦੇ ਨਾਮ ਕੀ ਦਿੱਤਾ ਗਿਆ ਸੰਦੇਸ਼।